ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲੈ ਕੇ ਆਏ ਜੀ ਘੱਟ ਬਜਟ ਵਿੱਚ 7 ਸੀਟਰ ਗੱਡੀ ਜੀ XUV 500 2012 ਮਾਡਲ W8 ਵੇਰੀਐਂਟ ਟੌਪ ਵੇਰੀਐਂਟ ਜੀ। ਤੇ ਗੱਡੀ ਪੂਰੀ ਬ੍ਰਾਂਡ ਨਿਊ ਕੰਡੀਸ਼ਨ ਦੇ ਵਿੱਚ ਕਾਰ ਹੈ ਜੀ। ਤੇ ਗੱਡੀ ਪੂਰੀ ਨਵਿਆਂ ਵਾਂਗ ਹੈ ਜੀ, ਚੱਲੀ ਵੀ ਸਿਰਫ ਤੇ ਸਿਰਫ 80-85 ਕਿਲੋਮੀਟਰ ਜੀ। ਤੇ ਦਵਾਂਗੇ ਸਪੈਸ਼ਲ ਪ੍ਰਾਈਸ ਦੇ ਨਾਲ ਜੀ, ਘੱਟ ਬਜਟ ਦੇ ਵਿੱਚ ਤੇ 7 ਸੀਟਰ ਗੱਡੀ ਤੇ ਦਵਾਂਗੇ ਸਪੈਸ਼ਲ ਪ੍ਰਾਈਸ ਦੇ ਨਾਲ ਜੀ। ਤੇ ਉਹ ਸਪੈਸ਼ਲ ਪ੍ਰਾਈਸ ਜਾਣਨ ਲਈ ਸਾਡੇ ਦਿੱਤੇ ਨੰਬਰਾਂ ਜਲਦੀ ਕੰਟੈਕਟ ਕਰ ਲਓ ਤੇ ਆਪਣੀ ਡੀਲ ਨੂੰ ਫਟਾਫਟ ਕਰੈਕ ਕਰ ਲਓ ਜੀ।